गए हैं पंजाब पूरे एक महीने बाद 31 दिन हो गए 32 दिन एंटर होए हैं पंजाब अजे तक झलक जी आई नहीं टुटिया जी सड़क दिखी जा राजस्थान का एरिया नाल लगता करके ना अजे वो पंजाब दिखन नहीं लग्या ट्रक वाले की जिंदगी देख लो सारी जिंदगी बाहर ही निकल जाती है तो लोग भाई बहुत माड़ा बोलते हैं ट्रक वाले सीधी जी गल है ना जी करते हैं पर जो बंद बह के नाल गल बात करता ना फिर पता लगता हूँ ट्रक वाले दिल कहे जी दिल बटम है ना पहली बार लद्दाख मिले से लद्दाख तो बाद अज मिले है ना रोटी पानी खा बकरे हम गांह वाली बारी पता नहीं करेंगे स्पीति मिला गए हिमाचल स्टेट मिल गए स्वागत है सब का फिर तो एक नवे ब्लॉग च उम्मीद है सारे ठीक होवोगे अपनी अज वापसी है जी पंजाब वाल शुरू आ शुरू तो बहुत दिन चलती है पर अज आप राजस्थान शहर क्रॉस कर जाएंगे अजे अपना इतों घर 963 किलोमीटर घर का चलो खैर आप जाना नहीं तो जिते भी जाना वा 963 किलोमीटर दो दिन कवर हो अज आप देखते हैं सिकर तक जावे सिकर पर होटल वाले मैले वाले महंगे भी मिलते 2000 प्लस ही है सारा काम तो देखते हैं बाकी कितने तक पहुँच होगा अजमेर इधरों नेड़े वाला जो अजमेर रुकते हैं अजमेर इतों सारा है 250 किलोमीटर 200-250 तो 200-250 किलोमीटर कवर करके कल 700 किलोमीटर कवर करना थोड़ा जहा बेवकूफी वाला काम है ना ता करके बस भी आप देखते हैं कितने तक 450 किलोमीटर तो आप क्ढा 450 किलोमीटर तो जरूरी है क्ढने तो इधर थोड़ा सवेर का नज़ारा दिखाने हाँ सारी लेक आई रूम ने सारे महल तो रूम च रूम च तब्दील हुए हुए आई सेम ही है अभी महल तो रूम च तब्दील होया हुआ चीज तो इतों अपने इतों सारा व्यू देखता लेक का सारा इधरले पास चलते हैं फिर हम आप अगे लो भी 10 मिनट तुरे तो मैं सोचा भी पहले रोटी खा लीए पता कह तो बाद चो फिर ना टाइम ही नहीं लगता रुकन ऐ हों बाट खिंची जाइए हम साजरे एक बार खा लाँगे दोपहर तक लोड़ नहीं पी तो अज तंदूर वाली चाह भी पीने नाले जदों आप जोधपुर तो अगे निकल जाने तो 10-20 किलोमीटर डबल रोड चलता भी दो ट्रैक इधर दो ट्रैक उधर जो बीकानेर जाने मोर रोड से मान लो पहले लाहौर आओ तो गांह के रोड सिंगल हो जाता बनवे हो जाता तो ये तो गावं बच्छे बड़े ज़्यादा ने जिन्ने कह लो उन्ने घट ने भी रोड के बचाले आ जाते हैं ये नहीं पता लगता कि साधन लीक हो जाते बहुत ध्यान न चलने वाला काम आ राजस्थान के पिंडा ही जाई जाने हाँ हूँ तो पिंड लंघ गए मैं वीडियो रिकॉर्ड की गोप्रो च गोप्रो की बैटरी भी डाउन हो गई मैनू इतना सी चार जा बैटरिया दोनों बैटरिया देखिया पिछले मैं जो रिकॉर्ड करता हाँ रिकॉर्ड ही नहीं होया एडा गलत काम होया जिहड़ा मैं उदयपुर तो रिकॉर्ड करता हाँ और जब भी पिंड आऊगा आप तुम्हें दिखावे इधर आ सारी खेतीबाड़ी इधर तो पट्ठे पुट्ठे लाए ने आ सारा स्टेट हाईवे आ जोधपुर तक आप पिंडा बिच ही जाना जोधपुर तो नैशनल हाईवे फड़ांगे आप अपने पंजाब के पिंडा नालों राजस्थान के पिंडा च फर्क आ तो फर्क की आ जिहड़े घर बने हुए ने भी बस अपने पंजाब च होर स्टाइल के घर ने जिहड़े राजस्थान च ने यह होर स्टाइल के घर ने बस घर का ही फर्क आ पर इत्थे ऐ आ इत्थे ना लोग बाहर बहुत बैठते हैं हाँ दुपहरा भी आ बाहर ही बैठे आ घर छां होंदियां बादरे बनाए हुए आई फर्क आ पिंड घर की बनावट का फर्क आ बाकी तो कह लो सेम ही आ बस थोड़ी जी फीलिंग थोड़ू अलग जी आऊगी हाँ भी राजस्थान च है पिंड जाके थोड़ू ये फीलिंग जरूर आऊगी लो भी आप ढाबे तो रुके सीगे तो आप मिले इतने पंजाबी भरा ट्रक वाले होर की हाल ने भाई वधिया कि जगह तो भाई सारे जने फिरोजपुर बी का गुरु हर साहब बी ठीक है मुंडा वालीबाल भी खेलता उतो का एक गुरु थोड़ा भीरे हरियाणा बी का किधर न चलें बी हूँ फिर गुजरात किन्ने दिन हो गए घरों निकलिया छे दिन हो गए
ਤੇ ਗੁਜਰਾਤ ਤੋਂ ਫਿਰ ਕਸ਼ਮੀਰ ਨੂੰ ਹਨਾ ਫਿਰ ਕਿੰਨੇ ਦਿਨ ਲੱਗ ਜਾਣਗੇ ਸਹੀ ਆ ਬਾਈ ਟਰੱਕਾਂ ਵਾਲਿਆਂ ਦੀ ਜ਼ਿੰਦਗੀ ਦੇਖ ਲਓ ਸਾਰੀ ਜ਼ਿੰਦਗੀ ਬਾਹਰ ਹੀ ਨਿਕਲ ਜਾਂਦੀ ਆ ਤੇ ਲੋਕ ਬਾਈ ਬਹੁਤ ਮਾੜਾ ਬੋਲਦੇ ਆ ਟਰੱਕਾਂ ਵਾਲਿਆਂ ਨੂੰ ਸਿੱਧੀ ਜੀ ਗੱਲ ਆ ਨਾ ਜਿਹੜੀ ਕਰਦੇ ਆ ਪਰ ਜਦੋਂ ਬੰਦਾ ਬਹਿ ਕੇ ਨਾਲ ਗੱਲਾਂ ਬਾਤਾਂ ਕਰਦਾ ਨਾ ਫਿਰ ਪਤਾ ਲੱਗਦਾ ਹੁੰਦਾ ਟਰੱਕਾਂ ਵਾਲੇ ਦਿਲ ਕਿਹੋ ਜਿਹੇ ਆ ਦਿਲ ਵੱਡੇ ਹੁੰਦੇ ਆ ਜਿਹੜੇ ਹੈ ਨਾ ਬਾਹਰ ਇੰਨਾ ਤੁਰੇ ਫਿਰਦੇ ਜਿਹੜਾ ਬੰਦਾ ਬਾਹਰ ਇੰਨਾ ਤੁਰੇ ਫਿਰ ਦਿਲ ਕਿੱਥੇ ਮਾੜਾ ਹੋ ਜਾਊਗਾ ਉਹਦਾ ਤੁਹਾਡੇ ਸਹੀ ਗੱਲ ਆ ਨਾ ਸਹੀ ਗੱਲ ਆ ਬਾਈ ਤੀਆਂ ਨੇ ਹਾਂ ਫਰਕ ਨਹੀਂ ਪੈਂਦਾ ਨਾ ਆਪਾਂ ਕਹਿੰਦੇ ਲੋਕ ਥੋੜ੍ਹਾ ਜਿਹਾ ਸਮਝਣ ਹੈ ਨਾ ਇਸ ਗੱਲ ਨੂੰ ਬਈ ਬੋਲਣ ਤੋਂ ਪਹਿਲਾਂ ਸੋਚਣ ਵੀ ਅਸੀਂ ਕਹਿ ਕੀ ਰਹੇ ਹਾਂ ਤੇ ਜੇ ਬਾਈ ਟਰੱਕਾਂ ਵਾਲੇ ਨਾ ਹੋਣ ਲੈ ਕਿਹੜੀ ਚੀਜ਼ ਕਿੱਥੋਂ ਕਿੱਥੇ ਪਹੁੰਚ ਜਾਵੇ ਹਾਂ ਅਮਰੀਕਾ ਵਾਲਿਆਂ ਤਾਂ ਕਹਿੰਦੇ ਕੈਨੇਡਾ ਵਾਲਿਆਂ ਨੂੰ ਹਾਂ ਵੀ ਟਰੱਕ ਚਲਾਉਂਦੇ ਆ ਵਧੀਆ ਇਹ ਵੀ ਬਾਈ ਟਰੱਕ ਹੀ ਚੱਲਦੇ ਆ ਜੇ ਤੁਸੀਂ ਸਮਾਨ ਨਾ ਛੱਡੋ ਇੱਧਰ ਉੱਧਰ ਨਾ ਛੱਡੋ ਖਾਣ ਪੀਣ ਵਾਲੀਆਂ ਚੀਜ਼ਾਂ ਹੋਰ ਤਾਂ ਕੌਣ ਲੈ ਜੂ ਫਿਰ ਸਹੀ ਹੈ ਨਾ ਆਪਾਂ ਤਾਂ ਇਹੀ ਕਹਿੰਦੇ ਹਾਂ ਬਾਈ ਇੱਜ਼ਤ ਕਰਨੀ ਚਾਹੀਦੀ ਆ ਹਰੇਕ ਬੰਦੇ ਟਰੱਕ ਵਾਲੇ ਦੀ ਬਾਈ ਸਾਨੂੰ ਬੂਹੇ ਤੋਂ ਵੇਖ ਕੇ ਬੂਹਾ ਢੋ ਲੈਂਦੇ ਨੇ ਕਈ ਆਉਂਦੇ ਨੇ ਵੀ ਭੈਣ ਜੋ ਜਾਂ ਅੰਦਰ ਕਿਵੇਂ ਆ ਗਿਆ ਸਾਡੇ ਨਹੀਂ ਇਹ ਵੇਖੋ ਵੀ ਸਾਡੇ ਵੀ ਘਰੇ ਬੱਚੇ ਨੇ ਬਾਲ ਬੱਚੇ ਵਾਲੇ ਅਸੀਂ ਵੀ ਪਰਿਵਾਰ ਵਾਲੇ ਹਾਂ ਅਸੀਂ ਕਿਹੜਾ ਇਹਨੇ ਤੁਰੇ ਫਿਰਦੇ ਆ ਇੱਕ ਬੰਦਾ ਹੁੰਦਾ ਠੀਕ ਹੈ ਇਹ ਨਹੀਂ ਕਹਿੰਦੇ ਵੀ ਸਾਰੇ ਬੰਦੇ ਇੱਕ ਨੇ ਹਾਂ ਹੁੰਦਾ ਵੀ ਹਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਆਪਾਂ ਇਹ ਗੱਲ ਕਰਦੇ ਇੱਕ ਮਹਿਕਮੇ ਦੀ ਬੰਦੇ ਗੱਲ ਦਾ ਸਾਨੂੰ ਮੈਂ ਪਿੱਛੇ ਜੇ ਆਪਣਾ ਐਬਿਲਟੀ ਰਹਿ ਗਈ ਜੀ ਆਰਕੇ ਕੋਲੇ ਹਾਂ ਠੀਕ ਆ ਅਸੀਂ ਬਾਵਾ ਅੱਗੇ ਚੱਲ ਗਏ ਜੀ ਤੇ ਫਿਰ ਹੋਟਲ ਤੇ ਗੱਡੀ ਰੋਕ ਕੇ ਤੇ ਪਿੱਛੇ ਉਸਤਾਦ ਗਿਆ ਘੱਟੋ 50 ਕਿਲੋਮੀਟਰ ਬੱਸ ਤੇ ਉੱਥੇ ਚੜ ਕੇ ਗਿਆ ਅੱਛਾ ਉੱਥੇ ਕਿਸੇ ਨੇ ਗੇਟ ਖੜਕਾਇਆ ਵੀ ਯਾਰ ਘੁੱਟ ਪਾਣੀ ਪਿਆ ਦੇ ਹਾਂ ਗੇਟ ਨਹੀਂ ਖੋਲਿਆ ਸਰਦਾਰ ਬੰਦਾ ਸੀ ਉਹਨਾਂ ਦਾ ਦੇਖ ਗੇਟ ਨਹੀਂ ਖੋਲਿਆ ਗੇਟ ਨਹੀਂ ਖੋਲਿਆ ਆ ਬਹੁਤ ਬਾਈ ਮਾੜੀਆਂ ਗੱਲਾਂ ਨੇ ਹਨਾ ਕਿੱਡੀ ਗੱਲ ਸੀ ਇੱਕ ਗਲਾਸ ਪਾਣੀ ਦੇ ਦਿੰਦਾ ਬਾਈ ਕੀ ਚਲੇ ਜਾਂਦਾ ਨਾ ਤੇਰਾ ਪਾਣੀ ਦਾ ਪੁੰਨ ਹੁੰਦਾ ਸਹੀ ਗੱਲ ਆ ਬਾਈ ਹੁਣ ਬਾਈ ਬੈਠੀ ਆ ਹੁਣ ਮੈਂ ਰੋਟੀ ਖਾਂਦਾ ਬਾਈ ਉਹਨਾਂ ਨੇ ਪੈਸੇ ਨਹੀਂ ਦੇਣ ਦਿੱਤੇ ਸਿੱਧੀ ਜੀ ਗੱਲ ਜਿਹੜੀ ਮੈਂ ਕਰਦਾ ਬਾਈ ਹੁਣੀ ਕਹਿੰਦੇ ਵੀ ਦੇਣੇ ਆ ਤਾਂ ਅਸੀਂ ਦੇਵਾਂਗੇ ਚਾਹ ਪੀਤੀ ਆਪਾਂ ਨੂੰ ਘੰਟਾ ਹੋ ਗਿਆ ਬੈਠੇ ਨੂੰ ਗੱਲਾਂ ਬਾਤਾਂ ਮਾਰਦਿਆਂ ਨੂੰ ਸਹੀ ਗੱਲ ਆ ਬੰਦਾ ਵਿੱਚ ਵਿਚਰੂਗਾ ਨਾ ਬਾਈ ਪਤਾ ਫੇਰ ਲੱਗਦਾ ਵੀ ਚੀਜ਼ ਕੀ ਆ ਆਪਾਂ ਇਹ ਕਹਿੰਦੇ ਆ ਟਰੱਕਾਂ ਵਾਲੇ ਵੀਰ ਭਰਾਵਾਂ ਦੀ ਨਾ ਸਾਰਿਆਂ ਦੀ ਇੱਜ਼ਤ ਕਰੋ ਯਾਰ ਮਾਣ ਕਰੋ ਉਹਨਾਂ ਦੇ ਸਿਰ ਤੇ ਤੁਰੇ ਫਿਰਦੇ ਆ ਆਪਾਂ ਸਿੱਧੀ ਜੀ ਗੱਲ ਜਿਹੜਾ ਖਾਣ ਪੀਣ ਮਿਲਦਾ ਕਿੰਨੀਆਂ ਚੀਜ਼ਾਂ ਮਿਲਦੀਆਂ ਸਾਨੂੰ ਕੋਈ ਵੀ ਬੰਦਾ ਮਿਲਦਾ ਚਾਹ ਚੰਗਾ ਚਾਹ ਮਾੜਾ ਅਸੀਂ ਕਿਹਦਾ ਦਿਲ ਚ ਵੜ ਕੇ ਅਸੀਂ ਦੇਖਦੇ ਇੱਜ਼ਤ ਕਰ ਚਾਹ ਕੋਈ ਵੀ ਬੰਦਾ ਮੈਂ ਵੀ ਬਾਈ ਆ ਕੇ ਬੈਠਾ ਸੀ ਇੱਥੇ ਹਨਾ ਬਹਿ ਕੇ ਉੱਠ ਕੇ ਆ ਗਏ ਤੁਸੀਂ ਹਨਾ ਬਾਈ ਉਹਨਾਂ ਨੇ ਆਪਦੀ ਗੱਡੀ 'ਚ ਕੈਮਰਾ ਚਾਰਜ ਲਾਇਆ ਗੋਪਰੋ ਚਾਰਜ ਕਰਕੇ ਦਿੱਤਾ ਸਪੈਸ਼ਲ ਤੇ ਚਲੋ ਠੀਕ ਆ ਭਰਾਵੋ ਮਿਲਾਂਗੇ ਨਾ ਫਿਰ ਕਦੇ ਵਧੀਆ ਲੱਗਿਆ ਮਿਲ ਕੇ ਓਕੇ ਵੀਰੇ ਓਕੇ ਲਓ ਜੀ ਹਨੇਰਾ ਹੋ ਗਿਆ ਬੀਕਾਨੇਰ ਪਹੁੰਚ ਗਿਆ ਆਪਾਂ ਬਸ 2-4 ਮਿੰਟ ਦਾ ਰਾਹ ਰਹਿ ਗਿਆ ਅਤੇ ਪਹਿਲਾਂ ਤਾਂ ਮੇਰਾ ਵਿੱਚ ਇਹ ਇਰਾਦਾ ਸੀ ਵੀ ਗੰਗਾਨਗਰ ਚ ਆਉਂਦੇ ਹਾਂ ਉੱਥੇ ਮੁੰਡੇ ਹੈਗੇ ਯਾਰ ਵੀ ਜੀ ਉਹਨਾਂ ਕੋਲ ਰਹਿੰਦੇ ਹਾਂ ਪਰ ਗੰਗਾਨਗਰ ਨੂੰ 5 ਘੰਟੇ ਦੀ ਬਾਟ ਆ ਮੋਟਰਸਾਈਕਲ ਚਲਾਉਣ ਦਾ ਨਹੀਂ ਚੱਕਰ ਕੋਈ ਇੱਥੇ ਨਾ ਡੰਗਰ ਬਹੁਤ ਜ਼ਿਆਦਾ ਨੇ ਅਤੇ ਪਲੇਟਾਂ ਗੱਡੀਆਂ ਦੀਆਂ ਪੈਂਦੀਆਂ ਵਾ ਡੰਗਰ ਖੜ੍ਹਾ ਸੜਕ 'ਤੇ ਦੇਖਦਾ ਨਹੀਂ ਰਿਸਕ ਬਹੁਤ ਜ਼ਿਆਦਾ ਲਓ ਬਈ ਹੋ ਗਏ ਆਪਾਂ ਰੈਡੀ ਸਟੈਡੀ ਅਤੇ ਪੌਣੇ ਅੱਜ ਚੱਲਿਆ ਆਪਾਂ ਪਿੰਡ ਵੱਲ ਨੂੰ ਅਤੇ ਪੰਜਾਬ ਪਹੁੰਚ ਜਾਣਾ ਆਪਾਂ ਪਿੰਡ ਤਾਂ ਨਹੀਂ ਪਹੁੰਚਣਾ ਮੁੰਡੇ ਦੇ ਘਰੇ ਚਲੇ ਜਾਵਾਂਗੇ ਅਤੇ ਕੱਲ੍ਹ ਫਿਰ ਆਪਾਂ ਆ ਕੇ ਵੀਡੀਓ ਐਡਿਟ ਵਗੈਰਾ ਕਰਨ ਲੱਗ ਗਏ ਤਾਂ ਬਲੌਗ ਕਿਹੜਾ ਐਂਡ ਕਰਨਾ ਸੀ ਚਲੋ ਆਪਾਂ ਵੀ 2 ਦਿਨਾਂ ਦਾ ਇੱਕ ਬਲੌਗ ਰੱਖਿਆ ਵਾ ਵੀ ਕੁਛ ਇੰਨਾ ਵੀ ਉਹ 'ਚ ਇੱਕ ਦਿਨ 'ਚ ਮੈਂ ਮਕਾ ਨਹੀਂ ਸਕਦਾ ਸੀ ਵੀ ਇੱਦਾਂ ਦੀ ਚੀਜ਼ ਸੀ ਵੀ ਤੁਹਾਨੂੰ 2 ਦਿਨਾਂ ਦਾ ਦਿਖਾਉਣਾ ਆਪਾਂ ਵਧੀਆ ਕਰਕੇ ਦਿਖਾਵਾਂਗੇ ਚਾਹੇ 10 ਮਿੰਟ ਦਾ 12 ਮਿੰਟ ਦਾ 13 ਮਿੰਟ ਦਾ ਵੀਡੀਓ ਵਧੀਆ ਕਰਕੇ ਦਿਖਾਵਾਂਗੇ ਆਪਾਂ ਰੂਮ ਲਿਆ ਸੀ ਆਹ ਬੀਕਾਨੇਰ ਸਿਟੀ ਦੇ ਅੰਦਰ ਹੀ ਆ ਅਤੇ ਆਹ ਰੂਮ ਸੋਚੋ ਅੰਦਾਜ਼ਾ ਲਾਓ 800 ਰੁਪਏ 'ਚ ਬਾਈ ਕਹਿੰਦਾ ਤਾਂ ਯਾਰ ਤੂੰ ਮੇਰਾ ਰਿਕਾਰਡ ਤੋੜਤਾ ਕਹਿੰਦਾ ਮੈਂ ਅੱਜ ਤੱਕ ਕਹਿੰਦਾ 800 ਰੁਪਏ ਦਾ ਰੂਮ ਨਹੀਂ ਦਿੱਤਾ ਵੀ ਕਿਸੇ ਨੂੰ ਵੀ ਜਿਹੜਾ ਤੂੰ 800 ਦਾ ਲੈ ਗਿਆ ਮੈਂ ਕਿਹਾ ਬਸ ਬਾਈ ਐਂ ਆ ਫਿਰ ਇੱਧਰ ਬਾਥਰੂਮ ਵਗੈਰਾ ਪੂਰੇ ਕਲੀਨ ਨੇ ਬਹੁਤ ਵਧੀਆ ਰੂਮ ਆ ਏ ਸੀ ਵਗੈਰਾ ਹੈਗਾ ਵਾ ਹਰੇਕ ਚੀਜ਼ ਦੀ ਸਹੂਲਤ ਆ ਵਧੀਆ ਕਮਰਾ ਐਨ ਪੂਰਾ ਅਤੇ ਨਿਕਲਦੇ ਹਾਂ ਫਿਰ ਆਪਾਂ ਇੱਥੋਂ 5:30 ਹੋ ਗਏ ਅਤੇ ਉੱਠ ਖੜ੍ਹੇ ਸੀ ਟਾਈਮ ਨਾਲ ਹੀ ਅੱਜ ਤਾਂ ਅੱਖਾਂ 'ਚ ਨੀਂਦ ਵੀ ਨਹੀਂ ਲੜਕਦੀ ਅਤੇ ਐਂ ਵੀ ਨਹੀਂ ਐਂ ਹੋਇਆ ਵੀ ਉੱਠਣ ਵੇਲੇ ਔਖਾ ਹੋਇਆ ਕਿ ਨਹੀਂ ਪਿੰਡ ਜਾਣਾ ਕਰਕੇ ਆ ਵੀ ਪੰਜਾਬ ਜਾਣਾ ਕਰਕੇ ਕਿ ਨਹੀਂ ਤਾਂ ਆਏ ਰੋਟੀ ਪਾਣੀ ਛਕਿਆ ਆਪਾਂ ਅਤੇ ਬਾਈ ਉਹਨਾਂ ਨੂੰ ਕੱਲ੍ਹ ਦਾ ਤਾਂ ਮਿਲਾਇਆ ਨਹੀਂ ਕੱਲ੍ਹ ਦੇ ਹੈਗੇ ਆਪਾਂ ਗੰਗਾ ਨਗਰ ਬਾਈ ਗੁਰਵਿੰਦਰ ਸਿੰਘ ਅਤੇ ਪੁਸ਼ਪਿੰਦਰ ਸਿੰਘ ਅਤੇ ਪ੍ਰੀਤ ਇੱਧਰ ਭਰਾ ਇੱਧਰ ਹੈਰੀ ਇਹ ਬਾਈ ਨੇ ਬੜਾ ਆਹ ਬੰਦਿਆਂ ਨੂੰ ਆਗਰਾ ਘੁਮਾਇਆ ਆਹ ਬਾਈ ਨੇ ਘੁਮਾਇਆ ਆਗਰਾ ਸੀ ਮਹਿੰਗਾ ਕਮਾਉਣ ਵਾਲਾ ਆਗਰਾ ਮਹਿੰਗਾ ਜਿਹੜਾ ਮਤਲਬ ਸਭ ਤੋਂ ਜਿਹਨੇ ਮਹਿੰਗਾ ਆਗਰਾ ਘੁੰਮਿਆ ਹੋਇਆ ਉਹ ਬਾਈ ਨੇ ਘੁੰਮਿਆ ਉਹ ਬਾਈ ਨੇ ਘੁੰਮਿਆ ਹੋਇਆ ਅਤੇ ਆਪਾਂ ਕੱਲ੍ਹ ਦੇ ਸੀਗੇ ਇੱਥੇ ਸਟੈਂਡ ਟੁੱਟ ਗਿਆ 2 ਦਿਨ ਹੋ ਗਏ ਕੱਲ੍ਹ ਦੇ ਇੱਥੇ ਹੀ ਆ 2 ਦਿਨ ਹੋ ਹੀ ਗਏ ਕੱਲ੍ਹ ਦਾ ਦਿਨ ਅਤੇ ਅੱਜ ਦਾ ਦਿਨ ਅਤੇ ਕੈਸਮਤ 'ਚ ਲਿਖਿਆ ਸੀ ਬਾਬੇ ਹੈ ਨਾ ਵੀ ਇੱਥੇ ਇੰਨਾ ਟਾਈਮ
पूरा तगड़ा ब्लॉगर बोल के दिखाई एक बार माड़ा डायलॉग आप देना हमेशा ही तरह बोली रोटी मिलती है जिहड़ी आपां कह दिंदे घर वाली रोटी ते वधिया जी किसे ने आउणा तां इत्थे विजिट कर सकदा है बाकी एंजॉय वधिया कीता आपां दा बाकी वधिया एंजॉय फिर बाकी इह हुण जर इहनां सफर करके आया बड़ा काम वध गया ਬਾਬਿਆਂ ਦੇ ਵਜਨ ਹੁਣ ਹੱਥ ਲੱਗਿਆ ਬਾਬਾ ਇਹ ਤੁਹਾਡੇ ਹੱਥ ਲੱਗਣੇ ਸੀ ਇਹਨੂੰ ਇਹ ਕੰਮ ਹੋ ਗਿਆ ਹੁਣ ਪੱਕਾ ਤੇ ਇਹ ਨਹੀਂ ਕਿਤੇ ਜਾਂਦਾ ਤੇ ਇਹਦਾ ਜਿਹੜਾ ਆਉਣ ਵਾਲਾ ਸਫ਼ਰ ਹੈ ਰੱਬ ਮਤਲਬ ਪੂਰਾ ਇੱਕ ਨੰਬਰ ਰੱਖੇ ਧੰਨਵਾਦ प्यार बना के रखो इथे जे मेनू कोई ना हुंदा तां मैं इथे कल की करदा थोड़े नाल सीगा प्यार बनिया सी एक वारी मिले सी ना किन्नी तुसीं वी सब ने मदद कीती कल दे इथे आ भाई उहनां ने कल दे पूरा ऐन दिल लग्या होया सारा काम करा के दित्ता ਸਵੇਰ ਦੇ ਪ੍ਰੀਤ ਜਟਾਣਾ ਸਾਹਿਬ ਜੀ ਨਾਲ ਨੇ ਬਹੁਤ ਔਖਾ ਕਰਿਆ ਕੂੰ ਹਾਲਤਾਂ ਬੁਰੀਆਂ ਸਵੇਰ ਦਾ ਖਾਧਾ ਪੀਤਾ ਨਹੀਂ ਸੀ ਬਾਕੀ ਸਾਨੂੰ ਖੁਸ਼ੀ ਸੀਗੀ ਮਾਂ ਵੀ ਭਰਾ ਆਊਗਾ ਐਂ ਕਰਕੇ ਬੈਠਾਂਗੇ ਬਾਈ ਪਰ ਕਹਿੰਦਾ ਵੀ ਮੈਂ ਘੰਟੇ ਲਈ ਆਊਂਗਾ ਬਾਅਦ ਚ ਫਿਰ ਸਬੱਬ ਬਣਿਆ ਸਹੀ ਗੱਲ ਮੇਲ ਤੇ ਬਾਈ ਹੋ ਗਏ 28 ਘੰਟੇ ਹੋ ਗਏ ਵਧੀਆ ਇੰਜੋਏ ਕੀਤਾ ਗੱਲਾਂ ਬਾਤਾਂ ਕੀਤੀਆਂ ਸਫ਼ਰ ਬਾਰੇ ਢਾਬੇ ਤੇ ਵੀ ਦੂਜੀ ਵਾਰੀ ਆ ਗਏ ਆਪਾਂ ਫਿਰ ਇੱਥੇ ਹੀ ਗੱਲ ਮਿਲੇ ਸੀ ਇੱਥੇ ਹੀ ਗੱਲ ਆਉਣ ਵੇਲੇ ਮਿਲੇ ਸੀ ਤੁਸੀਂ ਬਾਬੇ ਕੋ ਕਹਿਣਾ ਹੋਵੇ ਇਹ ਸਾਇਲੈਂਟ ਹੈ ਸਾਇਲੈਂਟ ਪ੍ਰਾਈਮ ਮਿਨਿਸਟਰ ਠੀਕ ਹੈ ਮਨਮੋਹਨ ਸਿੰਘ ਰਹੇ ਨੇ ਇੱਕ ਇਹੋ ਜਿਹਾ ਬੰਦਾ ਵੀ ਚਾਹੀਦਾ ਹੁਣ ਤੂੰ ਚੁੱਪ ਨਹੀਂ ਕਰਨਾ ਹੁੰਦਾ ਉਹਨੇ ਤਾਂ ਚੁੱਪ ਰਹਿਣਾ ਵਾ ਤੇ ਜੇ ਆਪਾਂ ਦੇਖਿਆ ਜਾਵੇ ਸਫ਼ਰ ਤਾਂ ਕਹਿੰਦੇ ਵੀ ਇੱਕ ਬੰਦਾ ਹੀ ਕਰ ਸਕਦਾ ਉਹ ਹੈ ਗੁਰਵਿੰਦਰ ਨਾ ਭਰਾ ਤੁਹਾਡੇ ਵਾਲੇ ਸਫ਼ਰ ਅਸੀਂ ਨਹੀਂ ਕਰ ਸਕਦੇ ਨਾ ਪਦਮ ਵਾਲੇ ਸਫ਼ਰ ਅਸੀਂ ਨਹੀਂ ਕਰ ਸਕਦੇ ਇਹ ਬੰਦਾ ਵੀ ਰਾਜਾ ਹੈ ਤੇ ਬਾਕੀ ਜਿਹੜੇ ਸਾਡੇ ਸੁਪਨੇ ਨੇ ਉਹ ਇਹ ਪੂਰੇ ਕਰ ਰਹੇ ਆ ਐਡੀ ਗੱਲ ਅਸੀਂ ਕਹਿਣਾ ਚਾਹੁੰਦੇ ਆ ਇੰਨਾ ਕਹਿੰਦੇ ਹੋਏ ਅਸੀਂ ਇਸ ਵੀਡੀਓ ਦਾ ਅੰਤ ਕਰਦੇ ਆ ਸਤਿ ਸ੍ਰੀ ਅਕਾਲ ਧੰਨਵਾਦ ਸਮੇਂ ਤੋਂ ਇਜਾਜ਼ਤ ਲੈਂਦੇ ਸਮੇਂ ਗੱਲਾਂ ਤਾਂ ਹੋਰ ਵੀ ਬਹੁਤ ਕਰਨੇ ਸੀ ਪਰ ਸਮੇਂ ਦੀ ਕਮੀ ਕਰਕੇ ਸਾਨੂੰ ਹੁਣ ਅੱਗੇ ਜਾਣਾ ਪੈ ਰਿਹਾ ਹੁਣ ਸਾਨੂੰ ਅੱਗੇ ਜਾਣਾ ਪੈ ਰਿਹਾ ਠੀਕ ਹੈ ਓਕੇ ਗੁੱਡ ਬਾਏ ਆ ਗਏ ਆ ਪੰਜਾਬ 'ਚ ਪੂਰੇ ਇੱਕ ਮਹੀਨੇ ਬਾਅਦ 31 ਦਿਨ ਹੋ ਗਏ 32ਵੇਂ ਦਿਨ ਐਂਟਰ ਹੋਏ ਆ ਪੰਜਾਬ 'ਚ ਅਜੇ ਤਾਂ ਝਲਕ ਜੀ ਆਈ ਨਹੀਂ ਅਜੇ ਟੁੱਟੀਆਂ ਹੀ ਸੜਕਾਂ ਦਿਖੀ ਜਾਂਦੀਆਂ ਅਤੇ ਰਾਜਸਥਾਨ ਦਾ ਏਰੀਆ ਨਾਲ ਲੱਗਦਾ ਕਰਕੇ ਨਾ ਅਜੇ ਉਹ ਪੰਜਾਬ ਦਿਖਣ ਨਹੀਂ ਲੱਗਿਆ ਗਾਂ ਆ ਕੇ ਦੇਖੋ ਖੁਸ਼ੀ ਜੀ ਵੀ ਆ ਦੁੱਖ ਜਿਹਾ ਵੀ ਆ ਦੁੱਖ ਜਿਹਾ ਇਉਂ ਆ ਵੀ ਸਟੈਂਡ ਦਾ ਬਹੁਤ ਪੱਕਾ ਕੰਮ ਕਰਕੇ ਲੈ ਕੇ ਗਏ ਸੀ ਪਰ ਫਿਰ ਵੀ ਇਹਨੇ ਬੜਾ ਦੁਖੀ ਕੀਤਾ ਚਲੋ ਦੇਖਦੇ ਹਾਂ ਚੱਲ ਕੇ ਹੁਣ ਅੱਜ ਸ਼੍ਰੀਨਗਰ ਨਿਕਲਣਾ ਮਤਲਬ ਸਵੇਰ ਨੂੰ ਜਾਂ ਇੱਕ ਦਿਨ ਛੱਡ ਕੇ ਦਿਨ ਇੱਕ ਪਹਿਲਾਂ ਹੀ ਲੇਟ ਹੋ ਗਿਆ ਇਰਾਦਾ ਤਾਂ ਹੈਗਾ ਵਾ ਵੀ ਅੱਜ ਰਾਤ ਨੂੰ ਨਿਕਲ ਜਾਈਏ ਲਓ ਵੀ ਪਹੁੰਚ ਗਏ ਆਪਾਂ ਜਾਂਗਪੁਰ ਅਤੇ ਘਰੇ ਆਏ ਆਉਣ ਪਹਿਲਾਂ ਮਿਲੋ ਸਾਰਿਆਂ ਨੂੰ ਲੈ ਵੀ ਆਹ ਲੇਹ ਵਾਲਾ ਬੰਦਾ ਆਨੰਦਪੁਰ ਸਾਹਿਬ ਵਾਲੇ ਉਹ ਬੈਲੀ ਸਾਹਿਬ ਆਹ ਬੰਦੇ ਨੂੰ ਤੁਸੀਂ ਪਹਿਲੀ ਵਾਰ ਦੇਖਣ ਲੱਗੇ ਹੋ ਅਤੇ ਆਹ ਬੰਦਾ ਵੀ ਆਨੰਦਪੁਰ ਵਾਲਾ ਹੈ ਠੀਕ ਆ ਅਤੇ ਹਾਂ ਆਪਾਂ ਹੁਣ ਕਰਨ ਲੱਗੇ ਹਾਂ ਤਿਆਰੀ ਸ਼੍ਰੀਨਗਰ ਦੀ ਤਿਆਰੀ ਵੀ ਇਹੋ ਜਿਹੀ ਹੈ ਨਾ ਬਈ ਇਹ ਜਿਹੜੀ ਅਸੀਂ ਨੇ ਅੱਜ ਤੱਕ ਕੀਤੀ ਅਤੇ ਕੀ ਇਹ 'ਚ ਕੱਢੀ ਸਮਾਨ ਕਿੱਥੇ ਆ ਆਹ ਦੇਖੋ ਆਹ ਸਾਰਾ ਸਬਜ਼ੀ ਕੱਟਣਾ ਸਾਰਾ ਲਟਰਮ ਪਟਰਮ ਰੋਟੀ ਵੀ ਆਪ ਬਣਾਉਣੀ ਆ ਸਾਰਾ ਕੁਛ ਆਪ ਕਰਨਾ
ਹਰੇਕ ਚੀਜ਼ ਟੈਂਟ ਦੋ ਕਰ ਲਏ ਪੰਜ ਜਾਣੇ ਵਾਲਾ ਕਰ ਲਿਆ ਇੱਕ ਦੋ ਜਾਣੇ ਵਾਲਾ ਕਰ ਲਿਆ ਆਹ ਸਮਾਨ ਸਾਰਾ ਖਿਲ ਰਿਹਾ ਪਿਆ ਤੇ ਫੁੱਲ ਤਿਆਰੀਆਂ ਚੱਲੀ ਜਾਂਦੀਆਂ ਬਲੌਗ ਆਪਾਂ ਇੱਥੇ ਐਂਡ ਕਰਕੇ ਰਾਤ ਨੂੰ ਨਵਾਂ ਬਲੌਗ ਸਟਾਰਟ ਕਰਕੇ ਤੁਰਾਂਗੇ।